BTC ਨੈਟਵਰਕ ਦੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਅਸੀਂ ਫੇਰ ਮੌਜੂਦ ਹਾਂ ਸਿੰਘ ਲਾਅ ਗਰੁੱਪ ਦੇ ਆਫਿਸ ਦੇ ਵਿੱਚ ਔਰ ਚਰਚਾ ਕਰਨ ਦੇ ਵਾਸਤੇ ਵੱਖ-ਵੱਖ ਇਸ਼ੂਜ਼ ਤੇ। ਪਿਛਲੀ ਵਾਰ ਜਦੋਂ ਅਸੀਂ ਗੱਲਬਾਤ ਛੇੜੀ ਸੀ ਤਾਂ ਇੱਕ ਗੱਲ ਉੱਠੀ ਸੀ ਕਿ ਡਿਵੋਰਸ ਕੇਸਿਸ ਦੀ ਗਿਣਤੀ ਸਾਡੀ ਕਮਿਊਨਿਟੀ ਦੇ ਵਿੱਚ ਵੀ ਵੱਧ ਰਹੀ ਹੈ, ਪਰ ਉਸ ਹਾਲਾਤ ਦੇ ਵਿੱਚ ਸਪੈਸ਼ਲੀ ਜਦੋਂ ਰਿਲੇਸ਼ਨਸ 'ਚ ਇੰਨਾ ਤਣਾਅ ਵੱਧ ਜਾਂਦਾ ਆ ਕਿ ਕੋਈ ਹੋਰ ਰਾਸਤਾ ਨਹੀਂ ਬਚਦਾ, ਤਾਂ ਉਦੋਂ ਜਿਹੜਾ ਵਿਕਟਮ ਹੈ ਖਾਸ ਤੌਰ 'ਤੇ ਉਹਨਾਂ ਕੇਸਾਂ ਦੇ ਵਿੱਚ ਜਿਹਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਉਹਦੇ ਹੱਕ ਦੇ ਵਿੱਚ ਕਾਨੂੰਨ ਕਿੱਦਾਂ ਭੁਗਤਦਾ, ਉਹਦੇ ਬਾਰੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵੇਲੇ ਰਾਜਾ ਸਿੰਘ ਤੇ ਰਾਣਾ ਸਿੰਘ ਦੋਨੋਂ ਮੌਜੂਦ ਨੇ, ਸਿੰਘ ਲਾਅ ਗਰੁੱਪ ਦੇ ਅਟਾਰਨੀਜ਼। ਥੈਂਕ ਯੂ ਸੋ ਮਚ for having us again. ਯੂ ਵੈਲਕਮ। ਐਂਡ ਸਭ ਤੋਂ ਪਹਿਲੀ ਗੱਲ, ਡਿਵੋਰਸ ਦੀ ਸਿਚੁਏਸ਼ਨ ਦੇ ਵਿੱਚ ਕੋਈ ਰਿਲੇਸ਼ਨ ਅਗਰ ਪਹੁੰਚ ਗਿਆ ਆ ਤਾਂ ਉਹਦੇ ਗਰਾਊਂਡਸ ਕੀ ਹੁੰਦੇ ਨੇ ਜੇ ਮੈਰਿਜ ਵਰਕਆਊਟ ਨਹੀਂ ਹੋ ਰਹੀ? ਹਾਂਜੀ, ਪਹਿਲੀ ਗੱਲ ਜੇ ਤੁਸੀਂ ਇਸ ਰਸਤੇ ਤੇ ਜਾ ਰਹੇ ਯੂ ਗੋਇੰਗ ਟੂ ਡਿਵੋਰਸ, ਅਸੀਂ ਪਹਿਲਾਂ ਰეკਮੈਂਡ ਕਰਦੇ ਤੁਸੀਂ ਯੂ sit down with the family, ਤੁਸੀਂ ਗੱਲਬਾਤ ਕਰੋ to see if you can resolve the matter, right? ਮੀਡੀਏਟਰਸ ਵਿੱਚ ਪਾਓ, ਹਾਂਜੀ ਵਿਚੋਲੇ, ਰਿਸ਼ਤੇਦਾਰ, ਹਾਂਜੀ ਸਾਰਿਆਂ ਨੂੰ ਪਾ ਕੇ ਬੈਠ ਕੇ you discuss ਜਿਹੜੀ ਇਸ਼ੂਜ਼ ਹੈਗੇ ਆ, try to resolve the issues. ਮੈਰਿਜ ਕਾਉਂਸਲਰਸ ਵੀ ਕੰਮ ਕਰ ਸਕਦੇ? ਉਹ ਵੀ ਕੰਮ ਕਰਦੇ। you have marriage counselors ਜਾ ਸਕਦੇ ਆ, they'll help you work out your marriage. ਜੇ ਉਹ ਚੀਜ਼ਾਂ ਨਹੀਂ ਕੰਮ ਕਰਦੀਆਂ and absolutely your last option is divorce, then you proceed to consulting a lawyer. ਫਿਰ ਉਸ ਤੋਂ ਬਾਅਦ ਆਪਸ਼ਨਸ ਬਹੁਤ ਸਾਰੇ ਹੈਗੇ ਆ। ਇੰਪੋਰਟੈਂਟ ਥਿੰਗ ਟੂ ਨੋਟ, ਜਿਹੜੇ ਲਾਇਰਸ ਨੇ ਤੁਹਾਡੇ ਕੋਲੋਂ ਕਮਾਈ ਕਰਨੀ ਹੈ ਉਹਨਾਂ ਦਾ ਪਹਿਲਾ ਸੁਜੈਸ਼ਨ ਇਹ ਹੈ ਕਿ ਸਾਡੇ ਕੋਲ ਆਉਣ ਤੋਂ ਪਹਿਲਾਂ ਤੁਸੀਂ ਫੈਮਿਲੀ ਦੇ ਨਾਲ ਗੱਲ ਕਰੋ, ਪੰਚਾਇਤ ਦੇ ਵਿੱਚ ਗੱਲ ਕਰੋ। ਗੁਰਦੁਆਰੇ 'ਚ ਬਹੁਤ ਲੋਕ ਜਾਂਦੇ ਨੇ ਇਸ ਮੁਲਕ ਦੇ ਵਿੱਚ ਆਪਸ ਦੇ ਵਿੱਚ ਚਰਚਾ ਕਰਨ ਦੇ ਵਾਸਤੇ ਕਿ ਜੀ ਸਾਡੇ ਘਰ 'ਚ ਤਣਾਅ ਆ, ਜਾਂ ਜਿਹੜੀ ਗੱਲ ਅਸੀਂ ਨਹੀਂ ਕਰ ਰਹੇ ਉਹ ਵੀ ਇਹਨਾਂ ਨੇ ਸੁਜੈਸਟ ਕੀਤੀ ਆ। ਸਾਡੇ ਲੋਕ ਮੈਰਿਜ ਕਾਉਂਸਲਰ ਕੋਲ ਨਹੀਂ ਜਾਂਦੇ, ਸਾਨੂੰ ਲੱਗਦਾ ਕਿਸੇ ਹੋਰ ਕੋਲ ਜਾ ਕੇ ਕਿੱਦਾਂ ਗੱਲ ਕਰਨੀ ਹੈ। ਦੇ ਆਰ ਸੁਜੈਸਟਿੰਗ ਪਹਿਲਾਂ ਉੱਥੇ ਜਾਓ, ਪਰ ਅਗਰ ਉਹ ਸਿਚੁਏਸ਼ਨ ਦੇ ਵਿੱਚੋਂ ਤੁਸੀਂ ਸਾਰੀਆਂ ਕੋਸ਼ਿਸ਼ਾਂ ਕਰ ਚੁੱਕੇ ਆ, ਤੁਹਾਨੂੰ ਲੱਗਦਾ ਹੈ ਕਿ ਹੱਦ ਮੁੱਕ ਚੁੱਕੀ ਹੈ, ਤਾਂ ਤੁਸੀਂ ਡਿਵੋਰਸ ਲਾਇਰ ਕੋਲ ਆਉਂਦੇ ਹੋ। ਓਕੇ, ਸੋ ਕੋਈ ਡਾਕੂਮੈਂਟੇਸ਼ਨ ਜ਼ਰੂਰੀ ਹੁੰਦੀ ਹੈ ਜਾਂ ਕੋਈ ਰੈਕਡ ਬਣਿਆ ਜ਼ਰੂਰੀ ਹੁੰਦਾ ਹੈ ਜਿਹਦੇ ਬੇਸ ਤੇ ਤੁਸੀਂ ਡਿਵੋਰਸ ਲਈ ਫਾਈਲ ਕਰਦੇ ਹੋ? ਮੇਨ ਡਾਕੂਮੈਂਟਸ ਪ੍ਰੂਫ ਚਾਹੀਦੇ, ਜਸਟ ਮੈਰਿਜ ਦੀ ਪ੍ਰੂਫ। ਜੇ ਤੁਸੀਂ ਇੰਡੀਆ ਵਿਆਹ ਕੀਤਾ ਦੈਨ ਉਸ ਤੋਂ ਮੈਰਿਜ ਸਰਟੀਫਿਕੇਟ ਚਾਹੀਦੇ ਇੰਡੀਆ ਦਾ, ਜੇ ਇੱਥੇ ਕੀਤਾ ਦੈਨ ਉਹੀ ਸੇਮ ਥਿੰਗ, ਬਸ ਫੋਟੋ ਆਈਡੀ, ਮੈਰਿਜ ਸਰਟੀਫਿਕੇਟ, ਡੇਟ, ਕਿੱਥੇ ਮੈਰਿਜ ਹੋਇਆ, ਬਸ ਆਹ ਤਿੰਨੋਂ ਚਾਰ ਚੀਜ਼ਾਂ ਚਾਹੀਦੀਆਂ ਟੂ file for the divorce. ਪਰ ਕੀ ਇਹ ਕਿਸੇ ਤਰ੍ਹਾਂ ਸਾਬਤ ਕਰਨਾ ਪੈਂਦਾ ਹੈ ਕਿ ਸਾਡੀ ਮੈਰਿਜ ਵਰਕ ਨਹੀਂ ਕਰ ਰਹੀ? ਉਹਦੇ ਨਾਲ ਨਿਊਯਾਰਕ ਸਟੇਟ ਨੇ ਦੋ ਤਿੰਨ ਤਰੀਕਾ ਬਣਾਇਆ। ਪਹਿਲੀ ਗੱਲ, it's called no fault divorce. no fault, ਹਾਂਜੀ। ਇਹਦਾ ਮਤਲਬ ਤੁਸੀਂ ਕਹਿ ਰਹੇ ਤੁਸੀਂ ਮੇਰੀ ਫਾਲਟ ਨਹੀਂ ਹੈਗੀ, ਆਪਦੀ ਫਾਲਟ ਨਹੀਂ ਹੈਗੀ, ਅਸੀਂ ਦੋਨੋਂ ਅਗਰੀ ਹੋ ਗਏ ਤਾਂ ਸਾਡੀ ਮੈਰਿਜ is not working. ਓਕੇ, ਸੋ ਉਹਦੇ ਚ ਵਿਆਹ ਦੇ ਵਿੱਚ ਬਲੇਮ ਗੇਮ ਨਹੀਂ ਹੋ ਰਹੀ, ਕਿਸੇ ਤੇ ਇਲਜ਼ਾਮ ਨਹੀਂ ਧਰੇ ਜਾ ਰਹੇ, ਕਿਸੇ ਦੀ ਗਲਤੀ ਨਹੀਂ ਹੈਗੀ, ਬਸ ਤੁਹਾਡੀ ਮੈਰਿਜ ਬ੍ਰੇਕਡਾਊਨ ਨੈਚੁਰਲੀ ਹੋ ਗਈ ਐਂਡ ਨੋ ਲੌਂਗਰ ਤੁਸੀਂ ਟੁਗੇਦਰ ਹੋ ਸਕਦੇ, ਦੋਨਾਂ ਦੀ ਅੰਡਰਸਟੈਂਡਿੰਗ ਹੋ ਗਈ ਹੈ ਕਿ ਨਹੀਂ ਅਸੀਂ ਇਕੱਠੇ ਰਹਿ ਸਕਦੇ, ਤਾਂ ਉਹ ਹਾਲਾਤ ਜਿਹਨੂੰ ਅਸੀਂ ਮਿਊਚੁਅਲ ਐਗਰੀਮੈਂਟ ਵਾਲਾ ਡਿਵੋਰਸ ਕਹਿ ਸਕਦੇ ਹਾਂ। ਸੋ ਦੈਟਸ ਹਾਂਜੀ। ਆਲਰਾਈਟ, ਸੋ ਇਸ ਤੋਂ ਇਲਾਵਾ ਹੋਰ ਸਿਚੁਏਸ਼ਨ ਕੀ ਹੈ? ਉਸ ਤੋਂ ਨਾਲ ਇਸ ਤੋਂ ਬਾਅਦ ਜਿਹੜੀ ਹੋਰ ਆਪਸ਼ਨਸ ਹੈਗੇ, ਜੇ ਤੁਸੀਂ ਅਬਿਊਜ਼ ਹੋ ਰਿਹਾ, ਤੁਸੀਂ ਅਬਿਊਜ਼ ਦੇ ਰੀਜ਼ਨ ਵਾਸਤੇ ਡਿਵੋਰਸ ਕਰ ਸਕਦੇ। ਆਈ ਨੀਡ ਅ ਡਿਵੋਰਸ, ਮੇਰਾ ਸਪਾਊਸ ਮੈਨੂੰ ਅਬਿਊਜ਼ ਕਰਦਾ, ਓਕੇ, ਉਹਦੇ ਨਾਲ ਤੁਸੀਂ ਪ੍ਰੂਫ ਕਰਨਾ ਪੈਣਾ, ਅਬਿਊਜ਼ ਦਾ ਪ੍ਰੂਫ ਕਰਨਾ ਪੈਣਾ। ਤੀਸਰੀ ਚੀਜ਼ ਹੈਗੀ ਸੋ ਪ੍ਰੂਫ ਜਿਹੜੇ ਕਿੱਦਾਂ ਦੇ ਹੋ ਸਕਦੇ? ਉਹੀ ਸੇਮ ਚੀਜ਼ ਲਾਈਕ ਮੈਡੀਕਲ ਰੈਕਰਡਸ, ਪੁਲਿਸ ਰਿਪੋਰਟਸ, solid proof. You have to show that ਤੁਸੀਂ ਸਾਡੀ ਮੈਰਿਜ ਨਹੀਂ ਚੱਲਦੀ because of this abuse, and this is the proof that I'm giving to the court. Okay, and then there is abandonment. ਹਾਂਜੀ, abandonment ਦਾ ਮਤਲਬ ਤੁਸੀਂ ਕਹਿ ਸਕਦੇ ਹੋ ਤੁਸੀਂ ਵਿਆਹ ਹੋ ਗਿਆ ਤੇ ਜੇ ਤੁਸੀਂ ਕੋਈ ਵੀ husband or wife, ਤੁਸੀਂ ਕਹਿ ਸਕਦੇ ਹੋ husband ਸਾਨੂੰ ਛੱਡ ਗਿਆ, you don't know where he is now, you're living by yourself ਇੱਥੇ US 'ਚ, ਤੁਸੀਂ ਤਾਂ ਹੁਣ what are you gonna do? ਤੁਸੀਂ ਦੁਬਾਰਾ ਵਿਆਹ ਨਹੀਂ ਕਰ ਸਕਦੇ because you're already married. ਤੁਸੀਂ ਬੈਠੇ ਹੈਗੇ, you say your husband left you, he abandoned you, and now you want a divorce so you can describe the life. So abandonment ਦੇ ਵੀ ਪ੍ਰੂਫ ਚਾਹੀਦੇ ਹੁੰਦੇ, ਉਹ ਕੁਝ ਡਿਫਰੈਂਟ ਕਿਸਮ ਦੇ ਹੁੰਦੇ because violence ਦਾ ਤਾਂ ਤੁਹਾਨੂੰ ਸੌਖਾ ਮਿਲ ਸਕਦਾ ਹੈ। ਹਾਂਜੀ। ਤਾਂ ਉਹਦਾ ਕਿੱਦਾਂ ਸਾਬਤ ਕੀਤਾ ਜਾਂਦਾ ਹੈ? Abandonment ਦਾ ਮੋਡ ਹੁੰਦਾ, it's really word of mouth. They ਆਪਦੀ own trust ਕਰਕੇ ਤੁਸੀਂ ਕਹਿ ਸਕਦੇ he's left me, we came here, ਤੁਸੀਂ ਸਟੋਰੀ ਬਣਾ ਕੇ ਐਫੀਡੇਵਿਟ ਬਣਾ ਕੇ ਕਹਿ ਸਕਦੇ ਅਸੀਂ ਇਸ ਮਹੀਨੇ ਔਰ ਸਾਲ ਆਏ ਸੀਗੇ ਤੇ ਇਸ ਮਹੀਨੇ ਮੈਨੂੰ ਛੱਡ ਗਿਆ, ਪਤਨੀ ਕਿੱਥੇ ਗਿਆ, I've tried to contact him, my family ਨਾਲ ਗੱਲ ਕੀਤੀ ਸੀਗੀ, no one's responding to me, and now ਹੁਣ 6 ਮਹੀਨੇ ਹੋ ਗਏ, 7 ਮਹੀਨੇ ਹੋ ਗਏ, I'm not hearing anything. So my husband has abandoned me or my wife has abandoned me. ਰਾਣਾ ਭਾਜੀ, ਇਦਾਂ ਦੇ ਕੇਸਿਸ ਇੰਡੀਅਨ ਕਮਿਊਨਿਟੀ ਦੇ ਵਿੱਚ ਜ਼ਿਆਦਾ ਹੁੰਦੇ ਨੇ abandonment ਦੇ? ਹਾਂਜੀ ਹੁੰਦੇ ਆ, ਬਹੁਤ ਹੁੰਦੇ, ਬਿਕਾਜ਼ ਸਪੈਸ਼ਲੀ ਜਦੋਂ ਸਾਨੂੰ ਇਹ ਸੁਣਨ ਨੂੰ ਮਿਲਦਾ ਹੈ ਕਿ ਜ਼ਿਆਦਾ ਉਮਰ ਦਾ ਬੰਦਾ ਵਿਆਹ ਕਰਾ ਕੇ ਲਿਆਇਆ ਸੀ, ਜਾਂ ਤੇ ਉਹਨੂੰ ਬਾਰਡਰ ਪਾਰ ਕਰਾਉਣ ਖਾਤਰ, ਜਾਂ ਪੈਸੇ ਲੈ ਕੇ, ਜਾਂ ਫਿਰ ਲਾਲਚ ਖਾਤਰ। ਐਗਜ਼ੈਕਟਲੀ, ਸਾਰੇ ਤਿੰਨੋਂ ਹੀ ਚੱਲਦੇ ਆ ਇੱਥੇ। ਜ਼ਿਆਦਾ ਅਬੈਂਡਨਮੈਂਟ ਹੁੰਦਾ ਉਹੀ ਰੀਜ਼ਨਸ ਨਾਲ ਹੀ ਹੁੰਦਾ, ਐਂਡ
ਮੇਨਲੀ ਜੇ ਬੰਦਾ ਇੰਡੀਆ ਤੋਂ ਆਉਂਦਾ ਦੇ ਡੋਨਟ ਨੋ ਫੈਮਿਲੀਅਰ ਇੱਥੇ ਯੂਨਾਈਟਡ ਸਟੇਟਸ ਫॉर ਫੈਮਿਲੀਅਰਿਟੀ ਕੋਈ ਹੈਗੀ ਨਹੀਂ, ਪਤਾ ਨਹੀਂ ਕਿੱਥੇ ਜਾਂਦੇ ਆ ਕਿੱਥੇ ਨਹੀਂ ਹੈਗੇ। ਜੋ ਵੀ ਤੁਸੀਂ ਦੱਸਦੇ ਇੰਡੀਆ ਦੇ ਵਿੱਚ ਇਟਸ ਟੋਟਲੀ ਡਿਫਰੈਂਟ ਇੱਥੇ ਆ ਕੇ। ਯੂ ਡੋਨਟ ਨੋ ਵੇਅਰ ਦੂਸਰੇ ਬੰਦੇ ਦੀ ਫੈਮਿਲੀ ਕਿੱਥੇ ਰਹਿੰਦੀ ਹੈ, ਸੋ ਯੂ ਕੈਨਟ ਕੰਟੈਕਟ ਉਹਨਾਂ ਦੀ ਫੈਮਿਲੀ ਮੈਂਬਰ ਦੀ ਕੰਟੈਕਟ ਨਹੀਂ ਕਰ ਸਕਦੇ। ਤੁਹਾਨੂੰ ਲਿਆ ਕੇ ਕਿੱਥੇ ਉਹਨੇ ਬਿਠਾਤਾ ਔਰ ਬਾਕੀ ਨਾਲ ਰਿਲੇਸ਼ਨ ਤੁਹਾਨੂੰ ਪਤਾ ਨਹੀਂ ਤੁਹਾਡੀ ਸਰਾਊਂਡਿੰਗਸ ਪਤਾ ਕੁਝ ਨਹੀਂ ਪਤਾ, ਤੁਸੀਂ ਪਤਾ ਨਹੀਂ ਕਿੱਥੇ ਹੈਗੇ ਆ। ਸੋ ਉਹਦੇ ਨਾਲ ਜੋ ਵੀ ਕਾਮਨ ਵੀ ਹੈਗਾ ਇਸ ਇੱਥੇ ਆ ਕੇ most people ਇੱਥੇ ਕੰਮ ਕਰਦੇ ਆ and sometimes they go out of state or they work far away from wherever you live. ਉਹਦੇ ਨਾਲ they live there for very long times and sometimes ਜੋ ਦੂਸਰਾ spouse ਹੁੰਦਾ ਉਹਨਾਂ ਨੂੰ ਪਤਾ ਨਹੀਂ ਕਿੱਥੇ ਗਿਆ, ਤੁਹਾਨੂੰ ਦੱਸੇ ਨਹੀਂ ਕਿੱਥੇ ਆ ਗਿਆ, ਉਹਨਾਂ ਦੀ ਕੋਈ contact information ਨਹੀਂ ਹੈਗੀ, ਸੋ ਉਹਦੇ ਨਾਲ ਥੋੜੀ abandonment ਸ਼ੁਰੂ ਹੋ ਜਾਂਦੀ ਹੈ। ਓਕੇ, ਇੱਕ ਥਰਡ ਰਸਤਾ ਤੁਸੀਂ ਦੱਸਿਆ ਹੋਇਆ ਅਡਲਟਰੀ, ਰਸਤਾ ਨਹੀਂ ਉਹ ਕਾਰਨ ਹੈ, ਤੇ ਉਸ ਦੇ ਵਿੱਚ ਤੁਸੀਂ ਜੇ ਮੈਰਿਜ ਤੋਂ ਬਾਹਰ ਰਿਲੇਸ਼ਨ ਰੱਖ ਰਹੇ ਹੋ ਉਹ ਚੀਜ਼ਾਂ ਆਉਣਗੀਆਂ? ਹਾਂਜੀ, ਸੋ ਥੋੜੀ ਡਿਸੀਜਨ ਹੈਗੀ ਆ, ਬਟ ਜੋ ਵੀ ਤੁਸੀਂ ਕਹਿ ਰਹੇ ਅਡਲਟਰੀ ਦੇ ਵਿੱਚ ਸਾਰਾ everything becomes public. Alright, so ਜੋ ਵੀ ਤੁਹਾਨੂੰ ਕਹਿਣਾ basically public information ਬਣਦੀ ਆ and ਸਬੂਤ ਜ਼ਿਆਦਾ ਹੈ ਨਹੀਂ, you can just it's the same thing, ਜੇ ਤੁਹਾਡੇ ਕੋਲ evidence ਹੈਗਾ ਕੋਈ photos, phone numbers, text messages, emails, ਜੋ ਵੀ ਹੈਗਾ ਤੁਹਾਡੇ ਕੋਲ ਤੁਸੀਂ ਆਹ ਸਾਰਾ ਕੁਝ ਯੂਜ਼ ਕਰ ਸਕਦੇ to prove ਤੁਹਾਡੀ adultery ਹੋਈ ਹੈ। ਓਕੇ ਰਾਜਾ ਭਾਜੀ, ਇਹ ਜਿਹੜਾ ਫਿਲਮੀ ਸਟਾਈਲ ਹੁੰਦਾ ਹੈ ਅਸੀਂ ਜਸੂਸ ਲਾ ਕੇ ਫੋਟੋਆਂ ਖਿਚਵਾ ਲਈਏ, ਉਹ ਪੋਸਿਬਿਲਿਟੀ ਹੁੰਦੀ ਹੈ ਜਾਂ ਐਕਚੁਅਲੀ ਤੁਹਾਨੂੰ ਕੱਲੀ ਆਪਣੇ ਕਹਿਣ ਤੇ ਹੀ ਇਹ ਸਬੂਤ ਹੋ ਸਕਦਾ ਹੈ? ਦੋਨੋਂ ਆਪਣੇ ਕਹਿਣ ਤੇ ਕਰ ਸਕਦੇ ਆ, ਬਟ ਮੇਨਲੀ ਪ੍ਰੂਫ ਚਾਹੀਦਾ ਕਿ ਤੁਸੀਂ ਉਹੀ ਕਹਿ ਨਹੀਂ ਸਕਦੇ ਮੇਰਾ ਹਸਬੈਂਡ ਦੀ ਅਫੇਅਰ ਹੋ ਰਿਹਾ, ਮੇਰੀ ਵਾਈਫ ਦੀ ਅਫੇਅਰ ਹੋ ਰਿਹਾ, that's hard to believe because ਕੋਈ ਵੀ ਕਹਿ ਸਕਦਾ to get a divorce। ਇਹਦੇ ਨਾਲ ਸਬੂਤ ਚਾਹੀਦਾ little bit ਜੇ ਇਸ ਤਰ੍ਹਾਂ ਹੁੰਦਾ ਹੈ ਕਿ ਤੁਸੀਂ ਇੱਕ ਧਿਰ ਬਲੇਮ ਕਰ ਰਹੀ ਹੈ, ਮੰਨ ਲਓ ਹਸਬੈਂਡ ਵਾਈਫ ਦੇ ਉੱਤੇ ਜਾਂ ਵਾਈਫ ਹਸਬੈਂਡ ਦੇ ਉੱਤੇ ਬਲੇਮ ਕਰ ਰਿਹਾ ਆ ਕਿ ਉਹਦਾ ਕੋਈ ਐਸਾ ਰਿਲੇਸ਼ਨ ਹੈ ਜਿਹੜਾ ਐਕਸਟਰਾ ਰਿਲੇਸ਼ਨ ਹੈ, ਪਰ ਦੂਸਰਾ ਬੰਦਾ ਨਹੀਂ ਮੰਨ ਰਿਹਾ ਮੈਰਿਜ ਦੇ ਵਿੱਚੋਂ, ਤਾਂ ਉਸ ਸਿਚੁਏਸ਼ਨ 'ਚ ਕਿੱਥੇ ਪਹੁੰਚਦੀ ਹੈ ਗੱਲ ਫਿਰ ਕੋਰਟ 'ਚ? ਜੇ ਉਸ ਸਿਚੁਏਸ਼ਨ ਜੇ ਤੁਸੀਂ ਡਿਵੋਰਸ ਫਾਈਲ ਕਰਤਾ then ਤੁਸੀਂ ਕੋਰਟ 'ਚ ਸ਼ੁਰੂ ਕਰਕੇ eventually ਸਾਰੇ ਬੰਦੇ ਡਿਸਾਈਡ ਹੋ ਜਾਂਦੇ like you know what divorce ਕਰਵਾ ਦੋ, I don't have an option at this point। ਫਿਰ ਜੱਜ ਕਹਿੰਦੇ like same thing, ਤੁਸੀਂ ਤੁਸੀਂ ਕੀ ਕਰਨਾ, is adultery ਹੋ ਰਹੀ ਹੈ ਕਿ ਨਹੀਂ ਹੋ ਰਹੀ ਹੈ, abandonment ਹੋਈ ਕਿ ਨਹੀਂ ਹੋਈ, abuse ਹੋ ਰਿਹਾ ਕਿ ਨਹੀਂ ਹੋਇਆ, ਮੈਨੂੰ ਦੱਸੋ, ਮੈਂ ਤੁਹਾਨੂੰ like ਜੱਜ ਸਾਰੇ ਟਾਈਮਲਾਈਨ ਦਿੰਦੇ ਆ, ਇਸ ਟਾਈਮ ਤੇ ਤੁਸੀਂ ਦੱਸ ਦਿਓ ਤੁਸੀਂ ਕੀ ਕਰ ਸਕਦੇ ਜਿਸ ਤੁਸੀਂ 14 ਵਕੀਲਾਂ ਦਾ ਪ੍ਰੋਸੈਸ ਜਿਹੜਾ ਆ ਕੰਮ ਕਰਨਾ ਔਰ ਪੇਪਰ ਤਿਆਰ ਕਰਨਾ। ਹਾਂਜੀ ਸਾਰਾ ਕੁਝ ਇੱਥੇ one thing to very important note ਕਰਨੇ is that it's very common the ਦੂਸਰੇ ਆਪਸ਼ਨ ਹੈਗੇ ਕੋਈ ਯੂਜ਼ ਨਹੀਂ ਕਰਦਾ anymore because it's sort of no fault ਹੈਗਾ, no fault ਦੇ meaning ਕੋਈ uncontested ਕਰਦੇ ਸਾਰਾ ਕੁਝ, ਕੋਈ ਡਿਸਪਿਊਟ ਨਹੀਂ ਹੈਗਾ, ਸਾਨੂੰ ਪਤਾ ਤੁਹਾਨੂੰ ਡਿਵੋਰਸ ਚਾਹੀਦਾ, ਤੁਸੀਂ ਡਿਵੋਰਸ ਦੇ ਪੇਪਰ ਤੁਹਾਡੇ ਸਪਾਊਸ ਨੂੰ ਭੇਜ ਦਿਓ, spouse will choose कर सके to sign it or not sign it. Automatically it's still going to go to the court. So these options jo hai gaya, sometimes you don't want to say these options, sorry family cha hai you don't want to discuss these options because the ਤੁਸੀਂ court ਚ file ਕਰਦੇ ਸਾਰਾ ਕੁਝ public ਹੋ ਜਾਂਦਾ and then your family members involved you ਹੁੰਦੇ, so you want to keep it personal ਅਸੀਂ ਕਹਿੰਦੇ ਆ, keep everything confidential as much as you want because this is confidentiality is the most important thing. Attorney ਦੀ job ਹੈਗੀ is to keep it confidential for you, not to tell your family members ਜੋ ਵੀ ਹੈਗੇ ਤੁਹਾਡੇ family ਦੇ ਪਰਿਵਾਰ ਵਿੱਚ because ਉਹਨਾਂ ਦੀ ਕੋਈ ਜ਼ਰੂਰਤ ਨਹੀਂ ਹੈਗੀ, it's not necessary for them to know ਤੁਹਾਡੀ situation ਕਿਹੜੀ ਹੈਗੀ ਆ। I like your point of view also। ਮੈਂ ਇਹ ਗੱਲ ਦੁਬਾਰਾ ਫਿਰ ਦੁਹਰਾ ਰਿਹਾ ਇਸੇ ਸੈਗਮੈਂਟ ਦੇ ਵਿੱਚ ਹੀ, ਜਿਨ੍ਹਾਂ ਨੇ ਤੁਹਾਡੀਆਂ ਬਾਰ-ਬਾਰ ਤਰੀਕਾਂ ਪੈਣ ਤੋਂ ਕਮਾਈ ਕਰਨੀ ਉਹ ਤੁਹਾਨੂੰ ਰੋਕ ਰਹੇ ਨੇ ਕਿ ਤਰੀਕਾ ਨਾ ਪਾਓ, ਲੜਾਈਆਂ ਨਾ ਪਾਓ, no fault divorce ਯਾਨੀ ਕਿ ਜਿਹਦੇ ਵਿੱਚ ਜੇ ਤੁਸੀਂ ਉਸ ਹੱਦ ਤੱਕ ਪਹੁੰਚ ਚੁੱਕੇ ਹੋ, ਜੇ ਸਾਰੇ ਮੈਡੀਏਸ਼ਨ ਮੁੱਕ ਚੁੱਕੀ ਆ ਫੈਮਲੀਜ਼ ਦੀ, ਉਹਦੇ ਬਾਵਜੂਦ ਤੁਹਾਨੂੰ ਲੱਗਦਾ ਕਿ ਤੁਸੀਂ ਸੈਪਰੇਟ ਹੋਣਾ ਤਾਂ ਵੀ ਆਪਸ 'ਚ ਡਿਸਕਸ ਕਰਕੇ ਇਹਨਾਂ ਤੇ ਕਰ ਸਕਦੇ ਹੋ ਕਿ ਚਿੱਕੜ ਜਿਹੜਾ ਘਰ ਦਾ ਬਾਹਰ ਨਾ ਖਿਲਾਰੋ। ਬਾਰ-ਬਾਰ ਉਹੀ ਗੱਲ ਰਾਜਾ ਸਿੰਘ ਤੇ ਰਾਣਾ ਸਿੰਘ ਕਹਿ ਰਹੇ ਨੇ ਕਿ ਆਪਸ 'ਚ ਡਿਸਾਈਡ ਕਰਕੇ ਪੇਪਰ ਸਾਈਨ ਕਰਕੇ ਤੇ ਕੋਰਟ ਨੂੰ ਦੇ ਦਿਓ, ਐਮ ਰਾਈਟ? ਹਾਂਜੀ। ਸੋ ਤੁਹਾਡੀਆਂ ਚੀਜ਼ਾਂ ਜਿਹੜੀਆਂ ਪ੍ਰਾਈਵੇਟ ਹੈ ਉਹ ਬਾਹਰ ਨਾ ਆਣ, ਉਹ ਪਬਲਿਕ ਦਾ ਮਜ਼ਾਕ ਨਾ ਬਣ। ਹਾਂਜੀ ਐਗਜ਼ੈਕਟਲੀ ਕਰੈਕਟ। ਓਕੇ, ਜਦੋਂ ਡਿਵੋਰਸ ਫਾਈਲ ਕਰਨਾ ਉਹਦਾ ਪ੍ਰੋਸੈਸ ਕੀ ਹੈ, ਅਸੀਂ ਇਹਦੇ ਬਾਰੇ ਡਿਟੇਲ 'ਚ ਗੱਲ ਕਰਾਂਗੇ। ਇੱਕ ਗੱਲ ਇਹ ਚੇਤਾ ਕਰਾ ਦਈਏ ਕਿ ਅਸੀਂ ਡਿਵੋਰਸ ਦੇ ਬਾਰੇ ਡਿਟੇਲ ਦੇ ਵਿੱਚ ਗੱਲ ਇਸ ਲਈ ਕਰ ਰਹੇ ਹਾਂ ਕਿ ਇਹ ਹੁਣ ਜ਼ਮੀਨੀ ਹਕੀਕਤ ਬਣ ਚੁੱਕਿਆ ਹੈ। ਪੰਜਾਬ ਜਾਂ ਪੰਜਾਬੀ ਪਿਛੋਕੜ ਵਾਲੇ ਲੋਕ ਜਿਹੜੇ ਆ ਉਹ ਸਾਂਝੀਆਂ ਫੈਮਲੀਜ਼ 'ਚ ਰਹਿਣ ਦੇ ਆਦੀ ਨੇ, ਪਰ ਅਸੀਂ ਹੁਣ ਨਿਊਕਲੀਅਰ ਫੈਮਲੀਜ਼ ਦੇ ਵਿੱਚ ਆ ਚੁੱਕੇ ਹਾਂ। ਇਸ ਮੁਲਕ ਦੇ ਵਿੱਚ ਆ ਕੇ ਚੀਜ਼ਾਂ ਤਬਦੀਲ ਹੋ ਗਈਆਂ ਨੇ, ਪਰ ਉਹਦੇ ਬਾਵਜੂਦ ਅਸੀਂ ਉਹਨਾਂ ਦੋ ਲਾਇਰਸ ਕੋਲ ਬੈਠੇ ਹਾਂ ਜਿਹੜੇ ਇਹ ਕਹਿੰਦੇ ਨੇ ਕਿ ਤੁਸੀਂ ਫੇਰ ਵੀ ਆਪਣਾ ਸੋਸ਼ਲ ਤੇ ਫੈਮਲੀ ਫੈਬਰਿਕ ਚੀਥੜੇ ਨਾ ਉੱਡਣ ਦਿਓ ਉਹਦੇ, ਤੇ ਉਹ ਤੁਹਾਨੂੰ ਇਹ ਦੱਸ ਰਹੇ ਨੇ ਕਿ ਜੇ ਲੈਣਾ ਆ ਡਿਵੋਰਸ ਤਾਂ ਐਮੀਕੇਬਲ ਡਿਵੋਰਸ ਕਿੱਦਾਂ ਹੋ ਸਕਦਾ ਆ। ਬ੍ਰੇਕ ਦੇ ਬਾਅਦ ਆ ਕੇ ਹੋਰ ਚਰਚਾ ਕਰਾਂਗੇ।
ਬ੍ਰੇਕ ਤੋਂ ਬਾਅਦ ਗੱਲਬਾਤ ਦਾ ਸਿਲਸਿਲਾ ਫਿਰ ਜਾਰੀ ਹੈ। ਡਿਵੋਰਸ ਤਲਾਕ ਜਿਹੜਾ ਆ ਉਹ ਕਿਸ ਤਰ੍ਹਾਂ ਲਿਆ ਜਾ ਸਕਦਾ ਹੈ ਕਿ ਤੁਸੀਂ ਰਿਸ਼ਤਿਆਂ ਨੂੰ ਖੇਰੂ ਨਾ ਹੋਣ ਦਿਓ। ਬੇਸ਼ੱਕ ਇੱਕ ਰਿਸ਼ਤਾ ਟੁੱਟ ਰਿਹਾ ਹੋਵੇ ਪਰ ਪਰਿਵਾਰਾਂ ਦਾ ਝਗੜਾ ਆਪਸ 'ਚ ਨਾ ਖੜਾ ਹੋ ਜਾਵੇ। ਇਹਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ। ਹਾਲਾਂਕਿ ਹੋਰ ਤਰੀਕੇ ਵੀ ਹੈਗੇ ਨੇ ਜਿਨ੍ਹਾਂ ਦੇ ਹੋਰ ਕਾਰਨ ਵੀ ਹੈਗੇ ਆ। ਅਬੈਂਡਨਮੈਂਟ ਯਾਨੀ ਕਿ ਰਿਸ਼ਤੇ ਨੂੰ ਛੱਡ ਦੇਣਾ, ਅਬਿਊਜ਼ ਹੋਣਾ ਜੇ ਦੋਵਾਂ 'ਚੋਂ ਇੱਕ ਧਿਰ, ਸਪੈਸ਼ਲੀ ਆਮ ਤੌਰ 'ਤੇ ਸਾਡੀ ਸੋਸਾਇਟੀ ਦੇ ਵਿੱਚ ਔਰਤਾਂ ਦੀ ਅਬਿਊਜ਼ ਜ਼ਿਆਦਾ ਹੋ ਰਹੀ ਹੈ ਉਹਦੇ ਉੱਤੇ, ਔਰ ਅਡਲਟਰੀ ਕਿ ਤੁਹਾਡਾ ਰਿਲੇਸ਼ਨ ਬਾਹਰ ਮੈਰਿਜ ਤੋਂ ਹੈ ਤਾਂ ਉਹਦੇ ਵਿੱਚ ਦੂਸਰੀ ਧਿਰ ਡਿਵੋਰਸ ਮੰਗ ਸਕਦੀ ਹੈ। ਸੋ ਇਹ ਸਿਚੁਏਸ਼ਨ ਹੈ। ਡਿਵੋਰਸ ਫਾਈਲ ਕਿੱਦਾਂ ਕਰਨਾ ਹੈ, ਇਹਦੇ 'ਚ ਕੋਈ ਜ਼ਿਆਦਾ ਕੰਪਲਿਕੇਟਿਡ ਕੰਮ ਹੁੰਦਾ ਹੈ? ਡਿਪੈਂਡਸ ਕਿ ਤੁਸੀਂ ਕਿਹੜੇ ਰਸਤੇ 'ਤੇ ਜਾ ਰਹੇ ਆ। ਜੇ ਤੁਸੀਂ ਜਿਹੜੇ ਨੋ ਫਾਲ ਕਰ ਰਹੇ ਕਿਸੇ ਦੀ ਕੋਈ ਬਲੇਮ ਨਹੀਂ ਹੈਗੀ, ਤੁਸੀਂ ਦੋਨੋਂ ਸਪਾਊਸਸ ਅਗਰੀ ਕਰ ਰਹੇ ਸਾਡੀ ਮੈਰਿਜ ਨਹੀਂ ਚੱਲਦੀ, ਤੁਸੀਂ ਦੋਨੋਂ ਅਗਰੀ ਹੋ ਗਏ ਵੀ ਵਾਂਟ ਟੂ ਡਿਵੋਰਸ, ਉਹਦੇ ਨਾਲ ਪੇਪਰਵਰਕ ਵਕੀਲ ਤੇ ਜਾਓ, ਪੇਪਰਵਰਕ ਬਣਾ ਕੇ ਵੈਰੀ ਸਿੰਪਲ ਸਾਰੇ ਟਰਮਸ ਅਗਰੀਮੈਂਟਸ ਹੋ ਗਈ ਤੇ ਤੁਸੀਂ ਪੇਪਰਵਰਕ ਸਾਈਨ ਕਰਕੇ ਯੂ ਜਸਟ ਕੋਰਟ ਹੈਂਡ ਕਰਕੇ ਉਹਦੇ ਨਾਲ ਵਿਦਿਨ 3 ਮੰਥਸ ਪੂਰਾ ਫਾਈਨਲ ਡਿਵੋਰਸ ਆ ਜਾਂਦਾ। ਓਕੇ, ਮੈਨੂੰ ਇੱਕ ਗੱਲ ਦੱਸੋ, ਆਮ ਤੌਰ ਤੇ ਸਾਡੀ ਕਮਿਊਨਿਟੀ ਦੇ ਵਿੱਚ, ਸਪੈਸ਼ਲੀ ਸਾਡੀ ਕਮਿਊਨਿਟੀ ਦੇ ਵਿੱਚ ਇਹ ਹੁੰਦਾ ਹੈ ਕਿ ਕੁੜੀਆਂ ਦੇ ਕੋਲ ਕਈ ਵਾਰ ਇਨਕਮ ਦਾ ਸੋਰਸ ਨਹੀਂ ਹੈ ਜਾਂ ਘੱਟ ਹੈ ਤੇ ਉਹ ਮੈਰਿਜ ਦੇ ਵਿੱਚ ਅਬਿਊਜ਼ ਹੋਣ ਦੇ ਬਾਵਜੂਦ ਵੀ ਸਫਰ ਕਰਦੀ ਰਹਿੰਦੀ ਹੈ ਕਿ ਮੈਂ ਕਿੱਦਾਂ ਆਪਣੀ ਜ਼ਿੰਦਗੀ ਚਲਾਵਾਂਗੀ, ਜੇਬ 'ਚ ਪੈਸੇ ਨਹੀਂ ਹੋਣੇ, ਸਪੈਸ਼ਲੀ ਜੇ ਬੱਚੇ ਹੈਗੇ ਆ ਤਾਂ ਉਹ ਸਿਚੁਏਸ਼ਨ ਜਿਹੜੀ ਹੈ ਇਨਕਮ ਸਪੋਰਟ ਦੀ ਕਿੱਦਾਂ ਬਣਦੀ ਹੈ ਡਿਵੋਰਸ ਤੋਂ ਬਾਅਦ? ਸੋ ਸਾਰੇ ਸਟੇਟਸ 'ਚ ਹੁੰਦੀ ਆ, ਇਟਸ ਕਾਲਡ alimony or spousal support. ਆਪਣੇ ਨਿਊਯਾਰਕ 'ਚ ਕਹਿੰਦੇ spousal support. ਇਹਦਾ ਮਤਲਬ ਮੀਨਿੰਗ ਜੇ ਤੁਸੀਂ ਇੱਕ ਸਪਾਊਸ ਤੋਂ ਜ਼ਿਆਦਾ ਇਨਕਮ ਹੈਗੀ ਆ, ਦੂਸਰੀ ਸਪਾਊਸ ਦੀ ਕੋਈ ਇਨਕਮ ਹੈ ਨਹੀਂ, ਤੁਸੀਂ ਕਹਿ ਸਕਦੇ ਜੇ ਘੱਟ ਕਾਫੀ ਹੈਗੀ ਆ, ਤੁਸੀਂ ਕਹਿੰਦੇ ਕੋਰਟ ਕਹਿੰਦੇ ਮੈਨੂੰ ਪੈਸੇ ਚਾਹੀਦੇ ਆ ਫॉर ਮੀ ਟੂ ਲਿਵ ਅ ਰੈਗੂਲਰ ਲਾਈਫ, ਤੇ ਉਹਦੇ ਨਾਲ ਦ ਕੋਰਟ ਸਾਨੂੰ ਫਰੋਮ ਦ ਜਿਹੜਾ ਸਪਾਊਸ ਜ਼ਿਆਦਾ ਪੈਸੇ ਬਣਾਉਂਦਾ they take money from his income to pay you as support so that you can continue to live your life. ਓਕੇ, ਸੋ ਜਿਹੜੀ ਧਿਰ ਦੀ ਕਮਾਈ ਜ਼ਿਆਦਾ ਹੈਗੀ ਉਹਦੇ ਕੋਲੋਂ ਦੂਸਰੀ ਧਿਰ ਨੂੰ ਕੁਝ ਹਿੱਸਾ ਜਿਹੜਾ ਆ ਕਮਾਈ ਦਾ ਜਾਏਗਾ ਡਿਵੋਰਸ ਦੇ ਬਾਅਦ ਵੀ, ਔਰ ਇਹ ਲੀਗਲ ਜ਼ਿੰਮੇਵਾਰੀ ਹੈ, ਇਹ ਤੋਂ ਭੱਜਿਆ ਨਹੀਂ ਜਾ ਸਕਦਾ। ਭੱਜਿਆ ਜਾ ਸਕਦਾ ਜੇ ਤੁਹਾਡੀ ਐਗਰੀਮੈਂਟ ਹੈਗੀ ਹੈ, ਮੈਨੂੰ ਚਾਹੀਦਾ ਨਹੀਂ, ਤੁਸੀਂ ਐਗਰੀ ਕਰ ਸਕਦੇ ਹੋ। ਵਨਸ ਜੇ ਲੱਗ ਗਈ ਆ ਤਾਂ ਉਹ ਕਦੋਂ ਤੱਕ ਰਹਿੰਦੀ ਹੈ? It varies on several factors ਜੋ ਹੁੰਦੇ। ਇੱਕ ਹੁੰਦਾ ਤੁਹਾਡੀ ਲੈਂਥ ਆਫ ਮੈਰਿਜ ਕਿੰਨੀ ਦੇਰ ਵਾਸਤੇ ਸੀਗੀ। ਜੇ ਤੁਹਾਡੀ ਮੈਰਿਜ ਮੇਬੀ 3 ਸਾਲ ਦੀ ਹੈਗੀ ਆ, you're not going to get spousal maintenance forever. Judge ਦੇਖੇਗਾ ਤੁਹਾਡੀ ਮੈਰਿਜ ਇੰਨੀ ਘੱਟ ਸੀਗੀ, ਤੁਸੀਂ ਤੁਹਾਡਾ ਹੱਕ ਨਹੀਂ ਬਣਦਾ to have alimony. ਜੇ ਤੁਹਾਡੀ ਮੈਰਿਜ 20 ਸਾਲ ਦੇ ਵਾਸਤੇ ਹੈਗੀ ਆ and ਤੁਹਾਡੀ standard of living 20 ਸਾਲ ਵਾਸਤੇ ਤੁਸੀਂ you're used to it, you can get pretty much support for almost the remainder of your life until you decide to remarry, things like that. ਓਕੇ, ਸੋ ਲਾਈਫ ਸਟਾਈਲ ਆਫ ਮੈਰਿਜ ਜਿਹੜਾ ਉਹ ਵੱਖਰਾ ਇੱਕ ਫੈਕਟਰ ਹੈ, ਉਹਦੇ 'ਚ ਇਹ ਦੇਖਿਆ ਜਾਂਦਾ ਕਿ ਤੁਸੀਂ ਕਿੱਦਾਂ ਜ਼ਿੰਦਗੀ ਪਹਿਲਾਂ ਜੀਂਦੇ। ਹਾਂਜੀ, ਸੋ ਉਹਦਾ ਮਤਲਬ ਮੀਨਿੰਗ ਜੇ ਤੁਸੀਂ ਕਹਿ ਸਕਦੇ ਤੁਸੀਂ ਮੈਂਸ਼ਨ 'ਚ ਰਹਿੰਦੇ ਆ, ਰਾਈਟ, ਤੁਸੀਂ ਇਸ ਲਾਈਫ ਸਟਾਈਲ 'ਚ ਯੂ ਕੰਫਰਟੇਬਲ ਲਿਵਿੰਗ ਇਨ ਅ ਬਿਗ ਹਾਊਸ, ਤੁਸੀਂ living a lavish life, buying a lot of things, ਤੁਸੀਂ ਇਸ ਲਾਈਫ ਸਟਾਈਲ 'ਚ ਕੰਫਰਟੇਬਲ ਹੋ ਗਏ, ਜੱਜ ਨੇ ਕਹਿਣਾ well this is what she's used to or this is what he's used to, so you have to continue to pay to live in the same lifestyle. ਜੇ ਤੁਸੀਂ ਛੋਟੇ ਘਰ 'ਚ ਰਹਿੰਦੇ ਹੋ, ਤੁਸੀਂ rent ਕਰਦੇ ਹੋ, things like that, we always watch that, you guys were renters, you only need enough money to rent an apartment, so ਤੁਹਾਨੂੰ ਇੰਨੇ ਪੈਸੇ ਮਿਲ ਜਾਂਦੇ ਆ। ਤੇ ਤੀਸਰੀ ਗੱਲ they look at your education level. ਜੇ ਤੁਸੀਂ ਆਪ master's degree ਹੈਗੀ ਆ, right, so judge ਨੇ ਕਹਿਣਾ well you have a master's degree, ਤੁਸੀਂ ਕੰਮ ਕਿਉਂ ਨਹੀਂ ਕਰ ਸਕਦੇ, right, ਤੁਸੀਂ 2-3 ਸਾਲ 'ਚ ਆਪਣੀ ਕੰਮ ਨਵਾਂ ਜੌਬ ਲੈ ਸਕਦੇ ਆ, ਸੋ ਤੁਸੀਂ ਸਪੋਰਟ ਜ਼ਿਆਦਾ ਦੇਰ ਵਾਸਤੇ ਚਾਹੀਦੀ ਨਹੀਂ, you only need it for so ਉਹ ਸਪੋਰਟ ਘੱਟ ਮਿਲੇਗੀ ਜੇ ਤੁਸੀਂ ਪੜ੍ਹੇ ਲਿਖੇ ਹੋ, ਤੁਹਾਡੇ ਆਪਣੇ ਇਨਕਮ ਦਾ ਸੋਰਸ ਸ਼ੁਰੂ ਹੋਣ ਦੀ ਉਮੀਦ ਹੈ, ਜ਼ਰੂਰੀ ਨਹੀਂ ਕਿ ਉਹ ਇਨਕਮ ਸੋਰਸ ਹੋਵੇ, ਉਮੀਦ ਹੋਵੇ ਤਾਂ ਵੀ ਨਹੀਂ। ਹਾਂਜੀ, ਉਹ ਘੱਟ ਤਾਂ ਨਹੀਂ ਹੁੰਦੀ, they don't give you less money or give less duration for less time period, less duration. ਹਾਂਜੀ, alright, so ਉਹ ਜਿਹੜਾ ਆਪਣਾ ਅਰਨਿੰਗ ਪੋਟੈਂਸ਼ੀਅਲ ਹੈ ਪੇਈ ਦਾ ਤੇ ਰੈਸਿਪੀਐਂਟ ਦਾ, ਉਹਦੇ 'ਚ ਕੀ ਵੇਰੀਏਸ਼ਨ ਆਉਂਦੀ ਹੈ? ਉਹੀ ਸੇਮ ਥਿੰਗ, ਉਹੀ ਸੋਚਦੇ ਤੁਸੀਂ ਕਹਿ ਸਕਦੇ ਤੁਸੀਂ 20 ਸਾਲ ਦੇ ਮੈਰਿਜ ਸੀਗੀ ਨਾ, you have a master's degree or ਕੋਈ ਸਾਇੰਸ ਡਿਗਰੀ ਹੈਗੀ ਆ, ਤੁਸੀਂ ਕੰਮ ਕਦੇ ਕੀਤਾ ਨਹੀਂ, ਸੋ ਹੁਣ ਕਹਿਣਾ ਤੁਸੀਂ yes ਤੁਸੀਂ ਡਿਗਰੀ ਤਾਂ ਹੈਗੀ ਆ ਪਰ ਤੁਸੀਂ ਕੰਮ ਕਦੇ ਕੀਤਾ ਨਹੀਂ, so your income potential is very low because now you 20 ਸਾਲ ਤੋਂ ਬਾਅਦ you have to go back in the field, ਹੁਣ ਤੁਸੀਂ you have to establish yourself, ਫਿਰ ਕਰਵਾਉਣਾ ਪੈਣਾ ਤਾਂ ਤੁਸੀਂ ਫਿਰ ਐਲੀਮੈਂਟ ਜ਼ਿਆਦਾ ਮਿਲਣ ਦੇ ਚਾਂਸਸ ਹੁੰਦੇ ਆ। exactly. ਓਕੇ, ਸੋ ਇਹ ਦੇਖਿਆ ਜਾਣਾ ਹੈ ਅਲਟੀਮੇਟਲੀ ਕਿ ਜਿਹਨੇ ਡਿਵੋਰਸ ਲੈਣਾ ਹੈ ਉਹਦੇ 'ਚ ਜਿਹਦੀ ਇਨਕਮ ਘੱਟ ਹੈ ਜਾਂ ਜਿਹਦੀ ਇਨਕਮ ਨਹੀਂ ਹੈ ਉਹਦੀ ਆਪਣੀ ਹਾਲਾਤ ਗਾਂ ਵੀ ਕਮਾਈ ਕਰਨ ਦੇ ਕਿੰਨੇ ਕੁ ਬਣਦੇ ਆ, ਸੋ ਉਸ ਹਾਲਾਤ ਦੇ ਉੱਤੇ। ਔਰ ਅਗਰ ਫੈਮਿਲੀ ਦੇ ਵਿੱਚ ਬੱਚੇ ਹੈਗੇ ਆ, ਦੋ ਚੀਜ਼ਾਂ ਉਹਦੇ 'ਚ ਆਉਂਦੀਆਂ ਨੇ। ਪਹਿਲੀ ਗੱਲ ਤੇ ਉਹ ਬੱਚਿਆਂ ਦੀ ਸਪੋਰਟ ਦੇ ਵਾਸਤੇ ਜਿਹੜੀ ਇਨਕਮ ਚਾਹੀਦੀ ਹੈ
ਕਿਆ ਉਹ ਜੱਜ ਡਿਸਾਈਡ ਕਰਦਾ ਹੈ ਜਾਂ ਉਹ ਫਿਰ ਆਪਣੇ ਆਪ ਕਰਨੀ ਪੈਣੀ ਹੈ ਉਹਦੇ 'ਚ ਕੀ ਵੇਰੀਏਸ਼ਨ ਆਉਂਦੀ ਹੈ? ਉਹਦੇ ਨਾਲ ਦੋਨੋਂ ਚੀਜ਼ਾਂ both ways ਜੇ ਤੁਸੀਂ ਆਪ agree ਕਰ ਸਕਦੇ ਆ then it's agreed and settled ਜੇ ਤੁਸੀਂ ਨਹੀਂ ਕਰ ਸਕਦੇ then you leave it up to the judge to decide but ਸਾਡੀ ਦੋਨੋਂ recommendation ਹੈ you do not let the judge decide for you because the judge decides for you then ਜੇ ਤੁਸੀਂ if you're the higher income earning spouse then it's bad for you because maybe they'll take a certain percentage of your income ਜੇ ਤੁਸੀਂ ਨਹੀਂ afford ਕਰ ਸਕਦੇ it hurts for you ਦੂਸਰੀ ਗੱਲ if you're not the if you're just the parent and you don't make money maybe the judge will give you too less money and not enough so ਇਹਦੇ ਨਾਲ ਬੈਟਰ ਹੈ ਕਿ ਆਪਸ ਦੇ ਵਿੱਚ ਬਹਿ ਕੇ ਫੈਸਲਾ ਕੀਤਾ ਹਾਂਜੀ ਸੋ ਬਾਰ-ਬਾਰ ਸੁਜੈਸ਼ਨ ਉਸੇ ਗੱਲ ਤੇ ਆਉਂਦਾ ਨੋ ਫਾਲਟ ਡਿਵੋਰਸ ਵੱਲ ਜਾਣ ਦਾ ਕਿ ਤੁਸੀਂ ਆਪਸ ਬਹਿ ਕੇ ਡਿਸਕਸ ਕਰ ਲਓ ਤੇ ਜੱਜ ਨੂੰ ਦੱਸ ਦਿਓ ਵੀ ਅਸੀਂ ਆ ਫੈਸਲਾ ਕੀਤਾ ਹਾਂਜੀ ਰਾਈਟ ਤੇ ਨਿਊਯਾਰਕ ਸਟੇਟ ਦੇ ਵਿੱਚ ਸਪੈਸ਼ਲੀ ਜਿਹੜੀ ਚਾਈਲਡ ਸਪੋਰਟ ਦੀ ਹੁੰਦੀ ਹੈ ਇਟਸ ਵੈਰੀ ਸਟ੍ਰੇਟ ਫਾਰਵਰਡ ਗਾਈਡਲਾਈਨਸ ਹੁੰਦੀ ਆ ਸੋ ਜੇ ਤੁਸੀਂ ਫੈਮਿਲੀ 'ਚ ਇੱਕ ਬੱਚਾ ਹੈਗਾ then combined income it's 17%. That's not going to change. The ਦੋ ਬੱਚੇ ਹੈਗੇ it's 25% of your combined income. So that is for New York State it's very specific. Guidelines ਬਣੀ ਹੋਈ ਹੈ and you just follow the guidelines. ਕਲੀਅਰ ਜੇ ਨਿਊਯਾਰਕ ਸਟੇਟ ਦੇ ਰਹਿਣ ਵਾਲੇ ਤਾਂ 17% ਇੱਕ ਬੱਚੇ ਦੀ ਕੇਸ ਦੇ ਵਿੱਚ ਤੇ 25% ਦੂਜੇ ਬੱਚੇ ਦੇ ਕੇਸ ਦੇ ਵਿੱਚ ਜਾਣੀ ਹਾਇਰ ਇਨਕਮ ਤੋਂ ਲੋਅਰ ਇਨਕਮ ਵਾਲੀ ਸਾਈਡ ਓਕੇ ਇੱਕ ਕੇਸ ਇਹ ਵੀ ਤੇ ਹੋ ਸਕਦਾ ਹੈ ਕਿ ਬੱਚਿਆਂ ਦੀ ਕਸਟਡੀ ਵਾਸਤੇ ਵੀ ਲੜਾਈ ਹੁੰਦੀ ਹੈ ਕਈ ਵਾਰੀ ਇਹ ਹੁੰਦਾ ਹੈ ਕਿ ਦੋਨੋਂ ਮਾਪੇ ਚਾਹੁੰਦੇ ਨੇ ਕਿ ਬੱਚੇ ਮੇਰੇ ਕੋਲ ਰਹਿਣ ਕਈ ਵਾਰੀ ਇਹ ਸਿਚੁਏਸ਼ਨ ਹੈ ਕਿ ਦੋਨੋਂ ਹੀ ਨਹੀਂ ਬੱਚਿਆਂ ਨੂੰ ਸੰਭਾਲ ਪਾ ਰਹੇ ਤਾਂ ਕਿਹਦੇ ਕੋਲ ਬੱਚੇ ਜਾਣਗੇ ਇਹ ਫੈਸਲੇ ਕਿੱਦਾਂ ਹੁੰਦੇ ਨੇ ਫੈਸਲੇ ਹੁੰਦੇ several options ਦਾ once ਪਹਿਲਾਂ ਤੁਹਾਡੀ ਆਪਸ਼ਨ ਹੈ ਕਿ ਤੁਸੀਂ ਮਿਊਚੁਅਲੀ ਐਗਰੀ ਕਰਕੇ ਤੁਸੀਂ ਕਹਿ ਸਕਦੇ ਆ ਬੱਚੇ ਮੇਰੇ ਨਾਲ ਆਉਣਗੇ majority of the time and ਤੁਹਾਡੀ visitation rights ਬਣਦੀ ਆ second option ਹੈਗੀ ਤੁਸੀਂ court decide ਕਰ ਸਕਦੇ ਤੁਹਾਡੇ ਵਾਸਤੇ ਕਿਹਦੇ who has the right to ਅਸੀਂ ਕਹਿੰਦੇ residential parent right ਜੋ ਵੀ majority of the time ਬੱਚੇ ਤੁਹਾਡੇ ਨਾਲ ਰਹੇਗਾ and ਦੂਸਰੇ spouse ਦੀ parent ਦੀ visitation rights ਬਣਦੇ ਆ and ਉਹਦੇ ਨਾਲ ਦੇਖਦੇ court ਦੇਖਦੀ ਹੈ ਸਾਰੇ attorneys ਦੇਖਦੇ ਅਸੀਂ stand ਤੇ ਕਹਿੰਦੇ best interest of the child ਬੱਚਿਆਂ ਦੇ ਵਾਸਤੇ best ਕੀ ਹੈਗਾ whether to live with a parent to you know the mother to live with a father ਸਾਰਾ ਕੁਝ ਦੇਖਦੇ ਨੇ relationship ਕਿਹਦੇ ਨਾਲ ਜ਼ਿਆਦਾ ਹੈਗੀ ਹੈ sometimes ਦੇਖਦੇ ਆ maybe ਇੱਕ spouse is not there enough for their kids so court ਕਹੇਗੀ it's not good for the kids to be with them because ਉਹਨਾਂ ਦੀ ਕੋਈ relationship ਜ਼ਿਆਦਾ ਨਹੀਂ ਹੈਗੀ and ਉਹਦੇ ਨਾਲ factors ਵੀ ਹੈਗੇ age ਦੇ ਬੱਚੇ ਦੀ age is very important ਜੇ sometimes minor ਹੈਗਾ ਉਹ ਆਪਣੇ ਆਪ ਡਿਸੀਜਨ ਕਰ ਨਹੀਂ ਸਕਦੇ ਇਹ ਕਹਿ ਨਹੀਂ ਸਕਦੇ ਮੈਂ ਮਦਰ ਨਾਲ ਲੈਣਾ ਔਰ ਫਾਦਰ ਨਾਲ ਲੈਣਾ ਸਮਝ ਨਹੀਂ ਹੈਗਾ ਜੇ a little bit older ਹੈਗਾ maybe 10 ਸਾਲ ਤੋਂ ਜ਼ਿਆਦਾ they can understand who they want to live with ਸੋ ਜਿਹੜੀ ਇਹ ਸਿਚੁਏਸ਼ਨ ਹੈਗੀ ਇਹ ਤੇ ਉਦੋਂ ਹੈ ਜੋ ਅਸੀਂ ਮੈਚੁਰ ਡਿਸੀਜਨ ਦੇ ਨੇੜੇ ਜਾ ਰਹੇ ਹਾਂ ਜਾਂ ਪਰ ਕੁਝ ਅਗਲੀ ਡਿਵੋਰਸਸ ਵੀ ਹੁੰਦੇ ਨੇ ਜਿਹਦੇ ਚ ਲੜਾਈ ਦਾ ਹੱਦ ਵੱਧ ਚੁੱਕੀ ਹੈ ਤੇ ਪੋਸੈਸਿਵ ਵੀ ਹੋ ਗਏ ਨੇ ਲੋਕ ਕਿ ਨਹੀਂ ਮੇਰੇ ਕੋਲ ਹੀ ਹਰ ਹਾਲ ਚ ਰਹਿਣਾ ਹੈ ਉਦੋਂ ਕਿਆ ਜੱਜਮੈਂਟ ਦੇਣ ਲੱਗਿਆ ਜੱਜ ਉਸ ਸ਼ਖਸ ਦੇ ਕੈਰੈਕਟਰ ਨੂੰ ਵੀ ਦੇਖਦਾ ਹੈ Absolutely. So ਜੇ ਇਸ situation ਹੁੰਦਾ ਹੈ it gets very ugly and messy ਹੋ ਜਾਂਦਾ most states they have an obligation to hire an attorney for the children. So ਇੱਕ ਜੇ ਤੁਸੀਂ ਐਸੇ ਇੱਕ ਵਕੀਲ ਹੁੰਦਾ mother ਵਾਸਤੇ ਇੱਕ ਵਕੀਲ ਹੁੰਦਾ father ਵਾਸਤੇ ਪਰ ਬੱਚੇ ਦੀ ਕੌਣ who takes care of the children. So I think ਸਾਰੇ states ਕਰਦੇ they will hire a separate attorney for the interest of the children. For all of the so ਉਹਨਾਂ ਦੀ client ਬਣਦੇ ਜਿਹੜੀ ਬੱਚੇ that's who their client is. For all ਬੱਚੇ ਨੂੰ like ਤੁਸੀਂ mother came and treat kar diya father came and treat kar diya you know who if one parent is abusive or came in you know the relationship between the parents for ਉਹਨਾਂ ਦੀ job ਹੁੰਦੀ ਹੈ to get the ਪੂਰੀ ਸਹੀ ਪਿਕਚਰ ਪਹਿਲਾਂ ਗੇਨ ਕਰਨੀ ਤੇ ਉਸ ਜੱਜ ਦੇ ਅੱਗੇ ਪੇਸ਼ ਕਰਨਾ exactly for judge ਨੂੰ ਪੇਸ਼ ਕਰਕੇ they give their recommendation you know for my clients ਮੇਰੇ ਬੱਚੇ ਮੇਰੇ clients ਹੈਗੇ in my opinion the best interest of the child would be to live with the mother or live with the father okay so ਜੇ ਇਹ ਗੱਲ ਹੁਣ ਧਿਆਨ ਦੇਣ ਵਾਲੀ ਹੈ ਕਿ ਜੇ ਆਪਸ ਦੇ ਵਿੱਚ ਫੈਸਲਾ ਹੁੰਦਾ ਆ ਜਿਹੜਾ ਮਿਊਚੁਅਲ ਹੈ ਜਾਂ ਨੋ ਫਾਲਟ ਡਿਵੋਰਸ ਹੈ ਤਾਂ ਉਸ ਕੇਸ ਦੇ ਵਿੱਚ ਤੁਸੀਂ ਸਮਝਦਾਰੀ ਦੇ ਨਾਲ ਡਿਸਾਈਡ ਕਰ ਸਕਦੇ ਹੋ ਪਰ ਅਗਰ ਲੜਾਈ ਬਣ ਰਹੀ ਹੈ ਤਾਂ ਤੀਸਰਾ ਵਕੀਲ ਇੱਕ ਵਿੱਚ ਇਨਵੋਲਵ ਹੋਏਗਾ ਜਿਹੜਾ ਇਹ ਫੈਸਲਾ ਦਵਾਏਗਾ ਜੱਜ ਕੋਲੋਂ ਤੁਹਾਡੇ ਕਿਰਦਾਰ ਨੂੰ ਤੁਹਾਡੇ ਬਿਹੇਵੀਅਰ ਨੂੰ ਜੱਜ ਕਰਕੇ ਤਾਂ ਉਹ ਹਾਲਾਤ ਹੋਰ ਜ਼ਿਆਦਾ ਮਾੜੇ ਹੋ ਸਕਦੇ ਤੁਹਾਡੇ ਵਾਸਤੇ ਤੁਹਾਡੇ ਦੋਵਾਂ ਦੇ ਕੋਲ ਉਹ ਜਾਣ ਦੇ ਬਜਾਏ ਅਗਰ ਦੋਨਾਂ ਦੀਆਂ ਆਦਤਾਂ ਮਾੜੀਆਂ ਤੇ ਬੱਚਾ ਸ਼ਾਇਦ ਚਾਈਲਡ ਕੇਅਰ 'ਚ ਚੱਲ ਜਾਏਗਾ ਫੋਸਟਰ ਪੇਰੈਂਟਸ ਕੋਲ ਚੱਲ ਜਾਏਗਾ ਤੇ ਮਾਪਿਆਂ ਕੋਲ ਨਹੀਂ ਵੀ ਰਹੇਗਾ ਇਹੋ ਜਿਹੀਆਂ ਸਿਚੁਏਸ਼ਨਸ ਵੀ ਹੋ ਸਕਦੀਆਂ ਨੇ sometimes ਹੁੰਦਾ but generally it's always good decision ਹੁੰਦੀ ਹੈ to go with one parent because best interest is always to be with the parent than anybody else okay ਜੇ ਕੋਈ ਦੋਵਾਂ ਦੇ ਵਿੱਚੋਂ ਸਪਾਊਸ ਇੱਕ ਹੈਗਾ ਆ ਜਿਹੜਾ ਇੱਥੇ ਹਾਲੇ ਸਿਟੀਜ਼ਨ ਨਹੀਂ ਬਣਿਆ ਜਾਂ ਗ੍ਰੀਨ ਕਾਰਡ ਵੀ ਨਹੀਂ ਹੈ ਉਹਦੇ ਕੋਲ ਤਾਂ ਉਹਦੀ ਮੈਰਿਜ ਦੇ ਉੱਤੇ ਕੀ ਇਫੈਕਟ ਹੁੰਦਾ ਹੈ
ਜੇ ਤੁਸੀਂ ਨਵਾਂ ਵਿਆਹ ਹੋਇਆ ਇੱਥੇ ਯੂਨਾਈਟਿਡ ਸਟੇਟਸ ਦੇ ਵਿੱਚ ਰਿਕੁਆਇਰਮੈਂਟ ਹੈਗੀ ਹੈ ਇਜ਼ ਅ ਕੰਡੀਸ਼ਨਲ ਰੈਜ਼ੀਡੈਂਸੀ ਰਾਈਟ ਕੰਡੀਸ਼ਨਲ ਰੈਜ਼ੀਡੈਂਸੀ ਨਾਲ ਤੁਹਾਡਾ ਗ੍ਰੀਨ ਕਾਰਡ ਹੈਗਾ 2 ਸਾਲ ਵਾਸਤੇ ਕੰਡੀਸ਼ਨਲ ਪਰਮਨੈਂਟ ਰੈਜ਼ੀਡੈਂਟ ਬਣਦੇ ਆ ਉਹਦੀ ਮੀਨਿੰਗ ਹੈਗੀ ਹੈ ਤੁਸੀਂ ਫੁੱਲੀ ਰੈਜ਼ੀਡੈਂਟ ਨਹੀਂ ਹੈਗੇ 2 ਸਾਲ ਦੇ ਬਾਅਦ ਯੂ ਕੈਨ ਅਪਲਾਈ ਫॉर ਰੈਗੂਲਰ ਗ੍ਰੀਨ ਕਾਰਡ ਸਟੇਟਸ ਬਟ ਰਿਕੁਆਇਰਮੈਂਟ ਹੈਗੀ ਹੈ ਟੂ ਰਿਮੇਨ ਮੈਰੀਡ for 2 ਸਾਲ ਵਾਸਤੇ to switch and remove the conditions ਜੋ ਵੀ ਹੈ remove ਕਰਨ ਵਾਸਤੇ 2 ਸਾਲ ਦੇ ਬਾਅਦ ਤੁਹਾਡਾ divorce ਹੋ ਗਿਆ then you can that's fine no problem you can file for divorce and then you can apply for citizenship 5 ਸਾਲ ਦੇ ਬਾਅਦ ਵਿੱਚ ਪਿਛਲੀ ਵਾਰ ਜਦੋਂ ਅਸੀਂ ਗੱਲਬਾਤ ਕੀਤੀ ਸੀ ਵਾਵਾ ਐਕਟ ਦੀ ਵਾਇਲੈਂਸ ਅਗੇਂਸਟ ਵੂਮਨ ਐਕਟ ਦੀ ਉਹਦੇ ਵਿੱਚ ਅਸੀਂ ਗੱਲ ਕੀਤੀ ਸੀ ਬੈਟਰਡ ਅਬਿਊਜ਼ ਦੀ ਜਿਹਦੇ ਵਿੱਚ ਬੈਟਰਡ ਸਪਾਊਸਸ ਦੀ ਰਾਈਟ ਤੇ ਜੇ ਹੁਣ ਮੈਂ ਦੁਬਾਰਾ ਸਵਾਲ ਲਿਆਉਣਾ ਚਾਹੁੰਦਾ ਹਾਂ ਜੇ ਕੋਈ ਰਿਲੇਸ਼ਨ ਦੇ ਵਿੱਚ ਇਹੋ ਜਿਹੇ ਹਾਲਾਤ ਨੇ ਆਮ ਤੌਰ ਤੇ ਲੜਕੀਆਂ ਨਾਲ ਹੁੰਦੇ ਜੇ ਬੰਦੇ ਨਾਲ ਵੀ ਹੋ ਸਕਦੇ ਆ ਕਿ 2 ਸਾਲ ਦੀ ਕੰਡੀਸ਼ਨ ਪੂਰੀ ਕਰਨੀ ਪੈਣੀ ਹੈ ਪਰ ਉਧਰੋਂ ਘਰ ਵਾਲਿਆਂ ਵੱਲੋਂ ਜਾਂ ਹਸਬੈਂਡ ਜਾਂ ਵਾਈਫ ਵੱਲੋਂ ਟਾਰਚਰ ਕੀਤਾ ਜਾ ਰਿਹਾ ਫਿਜ਼ੀਕਲ ਮੈਂਟਲ ਤਾਂ ਉਹ ਸਿਚੁਏਸ਼ਨ 'ਚ ਹਾਂਜੀ 2 ਸਾਲ ਦੀ ਰਿਕੁਆਇਰਮੈਂਟ ਹੈਗੀ ਆ ਇਜ਼ ਫॉर ਗ੍ਰੀਨ ਕਾਰਡ right or strictly green card ਵਾਸਤੇ ਹੈਗੇ ਆ ਤੁਸੀਂ ਵਾਵਾ ਪਟੀਸ਼ਨ ਤੁਸੀਂ ਬੈਟਰਡ ਸਪਾਊਸ ਹੈਗੇ ਆ ਕੋਈ ਰਿਕੁਆਇਰਮੈਂਟ ਨਹੀਂ ਹੈਗੀ ਫਾਈਲ ਕਰਨ ਵਾਸਤੇ if you're married for 1 year and ਇੱਕ ਸਾਲ ਤੁਹਾਡੇ ਅਬਿਊਜ਼ ਇੰਨਾ ਜ਼ਿਆਦਾ ਹੈਗਾ ਤੁਸੀਂ ਵਾਵਾ ਪਟੀਸ਼ਨ ਵਾਸਤੇ ਤੁਸੀਂ ਫਾਈਲ ਕਰ ਸਕਦੇ ਆ whether you're married or you're divorced long as ਤੁਸੀਂ ਇੱਕ one time ਤੁਸੀਂ married ਸੀਗੇ to a US citizen or a green card holder so there's no requirement for time ਵਾਵਾ ਪਟੀਸ਼ਨ ਵਾਸਤੇ and you can file that while you're married or divorce ਦੇ ਬਾਅਦ ਤੁਸੀਂ ਫਾਈਲ ਵੀ ਕਰ ਸਕਦੇ ਆ ਸੋ ਇਹ ਰਿਮਾਈਂਡਰ ਕਲੀਅਰ ਦਿੱਤਾ ਆ ਰਾਣਾ ਸਿੰਘ ਹੋਰਾਂ ਨੇ ਪਿਛਲੀ ਵਾਰ ਵੀ ਗੱਲ ਕੀਤੀ ਸੀ ਕਿ ਜੇ ਤੁਸੀਂ ਅਬਿਊਜ਼ ਹੋ ਰਹੇ ਹੋ ਤਾਂ ਉਦੋਂ ਫਿਰ 2 ਸਾਲ ਵਾਲੀ ਕੰਡੀਸ਼ਨ ਫੋਲੋ ਕਰਨ ਦਾ ਇਸ਼ੂ ਨਹੀਂ ਰਹਿੰਦਾ ਫਿਰ ਤੁਸੀਂ ਅਬਿਊਜ਼ ਦੇ ਬੇਸ ਤੇ ਡਿਫਰੈਂਟ ਪਟੀਸ਼ਨ ਫਾਈਲ ਕਰਦੇ ਹੋ ਜਿਹਦੇ ਅੰਡਰ ਤੁਸੀਂ ਡਿਵੋਰਸ ਲੈ ਸਕਦੇ ਹੋ ਜਾਂਦਿਆਂ ਇੱਕ ਵਾਰੀ ਫੇਰ ਮੈਂ ਜ਼ਰੂਰ ਚਾਹੁੰਦਾ ਤੁਸੀਂ ਆਪਣਾ ਮੈਸੇਜ ਆਪਣੇ ਮੂੰਹੋਂ ਦੁਬਾਰਾ ਦੇ ਦਿਓ ਓਪਨਿੰਗ ਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਡਿਵੋਰਸ ਕਰਾਉਣ ਵਾਸਤੇ ਲਾਇਰ ਬਹੁਤ ਅਵੇਲੇਬਲ ਨੇ ਪਰ ਪਹਿਲੀ ਕੋਸ਼ਿਸ਼ ਜਿਹੜੀ ਹੈ ਮਿਊਚੁਅਲ ਅੰਡਰਸਟੈਂਡਿੰਗ ਨੂੰ ਬਣਾਉਣ ਦੀ ਹੋਣੀ ਚਾਹੀਦੀ ਹੈ ਪਲੀਜ਼ ਹਾਂਜੀ ਮੇਨਲੀ ਅਸੀਂ ਕਹਿਣਾ ਚਾਹੁੰਦੇ ਹਾਂ is that to always sort of best option always ਹੈਗੀ ਹੈ to work it out divorce ਕੋਈ ਜ਼ਰੂਰੀ ਨਹੀਂ ਹੈਗੀ ਇੱਥੇ ਜ਼ਿਆਦਾ ਨਹੀਂ it's people do it because of frustration and anger but ਅਸੀਂ ਹਮੇਸ਼ਾ ਕਹਿੰਦੇ ਆ ਜੇ ਤੁਸੀਂ ਤੁਹਾਡੀ ਪਹਿਲੀ option is work it out ਜੇ ਤੁਹਾਨੂੰ 3-4 ਮਹੀਨੇ ਹੋਰ ਕਰ ਸਕਦੇ 6 ਮਹੀਨੇ ਕਰ ਸਕਦੇ 6 ਮਹੀਨੇ ਪਹਿਲਾਂ ਕਰੋ ਦੇਖਦੇ ਤੁਸੀਂ ਚਾਹੀਦੇ ਕਿ ਨਹੀਂ ਚਾਹੀਦੇ always work it out ਤੁਹਾਡੀ best option ਹੈਗੀ ਆ ਉਹਦੇ ਨਾਲ ਤੁਹਾਡਾ ਸਾਰਾ ਫੈਮਿਲੀ ਇਕੱਠਾ ਹੁੰਦਾ and no one separated and it's always best and ਤੁਹਾਡੇ ਕੋਲ ਬੱਚੇ ਹੈਗੇ it's always best for your kids to be together so ਅਸੀਂ ਹਮੇਸ਼ਾ ਕਹਿੰਦੇ ਆ always try to work it out and ਤੁਹਾਡੀ mind 'ਚ ਹੈਗਾ divorce ਕਰਨ ਵਾਸਤੇ always keep it confidential ਕਿਸੇ ਨੂੰ ਦੱਸਣਾ ਨਹੀਂ ਹੈਗਾ ਜੇ ਕਿਸੇ ਨੂੰ ਦੱਸਦੇ ਆ ਉਹਨਾਂ ਦੀ ਤੁਹਾਨੂੰ options ਦਿੰਦੇ ਤੁਸੀਂ ਆ ਕਰ ਲੈ ਮੇਰੇ ਕੋਲ ਬੰਦਾ ਸੀਗਾ ਇਹਨੇ ਆ ਕੀਤਾ ਸੀਗਾ you don't want to hear these things from somebody else keep it confidential ਤੁਸੀਂ ਆਪਣੇ ਆਪ ਤੁਸੀਂ resolve it and you know 90% of the time it always works out for the better ਪਬਲਿਕ ਚੱਕੜ ਵੀ ਨਾ ਬਣਾਇਆ ਜਾਵੇ ਪਰ ਸਪੈਸ਼ਲੀ ਦੂਸਰੀ ਗੱਲ ਜਿਹੜੀ ਇਹਨਾਂ ਨੇ ਕਹੀ ਹੈ ਉਹ ਵੀ ਇੰਪੋਰਟੈਂਟ ਹੈ ਜੇ ਤੁਸੀਂ ਅਬਿਊਜ਼ ਹੋ ਰਹੇ ਹੋ ਤੁਹਾਡੇ ਨਾਲ ਹਿੰਸਾ ਹੋ ਰਹੀ ਹੈ ਮੈਂਟਲ ਜਾਂ ਫਿਜ਼ੀਕਲ ਸਪੈਸ਼ਲੀ ਤਾਂ ਉਸ ਕੇਸ ਦੇ ਵਿੱਚ ਤੁਹਾਨੂੰ ਟਾਈਮ ਪਾਉਣ ਦੀ ਲੋੜ ਨਹੀਂ ਹੈ ਸਿੱਧਾ ਪੁਲਿਸ ਕੋਲ ਜਾਓ ਔਰ ਨਾਲ ਹੀ ਲਾਇਰ ਨੂੰ ਕੰਸਲਟ ਕਰੋ ਦੈਟਸ ਵੈਰੀ ਇੰਪੋਰਟੈਂਟ ਅਬਿਊਜ਼ ਹੋਣ ਦੇ ਵਾਸਤੇ ਕੋਈ ਮਿਊਚੁਅਲ ਅੰਡਰਸਟੈਂਡਿੰਗ ਦੀ ਸਪੇਸ ਨਹੀਂ ਹੁੰਦੀ ਸੋ ਆਪਣੇ ਆਪ ਨੂੰ ਉਸ ਹਾਲਾਤ ਦੇ ਵਿੱਚ ਬਚਾ ਕੇ ਰੱਖੋ ਫਿਲਹਾਲ ਇਸ ਡਿਸਕਸ਼ਨ ਦੇ ਵਿੱਚ ਅਸੀਂ ਇਜਾਜ਼ਤ ਚਾਹੁੰਦੇ ਹਾਂ ਥੈਂਕ ਯੂ ਸੋ ਮਚ ਫॉर योर thank you for having us again